एक कोट पंच सिकदारा पंचे मांगे हाला, जिमी नहीं मैं किसी की वोई ऐसा देन दुखाला। एक कोट है कला, कोट की होता कोट हिरदे नूं कहना, लंका दा कोट समुद्र सी खाई खाई शरीर है पानी दा बणिया है, कोट है एक दा कोट है। पांजे दे कौन ने? सिकदारां ने, मालक ने, उहदे मालक ने, पंज अधिकारी ने, की देखण शक्ति, सुन शक्ति, रस खट्टा मिठा दसण दी शक्ति, ये सिकदारां ने। इन्हां दी हुकूमत चलदी है इत्थे, इहदे ते सुरत ते। ठंडा तत्ता महसूस करने की शक्ति, शरीर को किवें बचाया जाऊगा? जे ऐसी गर्मी चला जाए शरीर को ध्यान ना दे मर जूगा। पंच सिकदारा पांचे मांगे हाला, हाला हाला तो कहते तो है संसार के हल के उ टैक्स जोड़ा लाया होंगे, जोड़ा लगान होंगे अपना उन्होंने हाला कहते हैं। इतने हाला की है? हाला इतने ध्यान है, हाल कहते ने प्रेजेंट टेंस, फौरन हाजरी मंगते हैं, ध्यान मंगते हैं सुरत, अखा ध्यान मंगदिया ने, जे ध्यान हो तो दीदा नहीं, दीदा नहीं। कन ध्यान मंगते ने, जे गल निकल गई पहला कहता ध्यान पिछो गया, गल नहीं पता सुननी नहीं है। फौरन ध्यान मंगते ने, फौरन बहुत जल्द ध्यान, उस सेकंड ध्यान मंगते ने सारे पंजे, एक सुरता ध्यान पंज मंगते ने करे की, विपत है। उस सेकंड जे ध्यान ना आ गया गल निकल जानी है सुननी नहीं, जरा ध्यान एक सेकंड वादे तो हो गल निकल गई। पंजे ध्यान मंगते ने, रोटी खाते ध्यान है नहीं, कुछ सब्जी खाधी सी कहना पता ही नहीं, लून मिर्च गया से ध्यान नहीं किया, खा लिया ध्यान नहीं किया, नहीं पता कह जा या कह जानू, कहना अगली मुरकी दसदा क्यों, अगली मुरकी ध्यान होगा जब बूझ पाऊंगा, हूँ ध्यान है नहीं। इस करके पंचे मंगे हला, फौरन ध्यान कहते ना, हूं ध्यान मेरे वल कर, जदे मैं कम बुलाऊंदे ना सुरत नूं, अखां बुलाउंदियां ना सुरत नूं, कन्न बुलाउंदे ना सुरत नूं, इधर इधर एक होवे पांच हो अफसर एक होवे चपरासी, मत मार देंगे पंजे, वह कह जल्दी कर, वह दूआ कह जल्दी कर, वह किधर जावे बेचारा, आ गल कह रहा तू भी मेरी तो बस कहती है ना पंजा ने, कहना हुणे आ, वह कहना हुणे आ, हुण दस की करा मैं। पांच अफसर ने, एक चपरासी है, वो हाल एक फौरन सारे बोलते हैं फौरन, जेडी मैं मुझे गल कहना जदे मेरे वाला, दो जने जो कट्ठी गल कर दे मैं की करा, वो कह रहे हैं पांचे मंगे हला, जिमी नहीं मैं किसी की वही ऐसा देन दुखाला। मैं दस इन्हों का की है, मैं नक तो की लिया, आत्मा ने की लिया नक तो, नक शरीर वास्ते, आत्मा तो कोई कम नहीं दिता नक, जो नक समैल लैंदा है माया दी लैंदा, तो उहदे चो आत्मा ने तो कोई खाना पीना नहीं, आत्मा ने तो लैना देना कुछ नहीं, उहदे जो टेस्ट दसदी है जीव खट्टे मिठे, आत्मा ने तो कोई खाना नहीं खाना, तो शरीर ने जो अखां बाहर देखदियां ने, आत्मा ने तो कम की कोई चीज नहीं है, ये मन के कम की है, मन तो एवं जी लग्या है, आत्मा के कम की कुछ नहीं, अंतरात्मा के कम का कुछ नहीं है, माया की गल है। ना इन्हों का कुछ नहीं, मेरा इन्हों की जमीन नहीं, मैं वाही कोई इन्हों का कोई एहसान नहीं मेरे से, ऐसा तो फिर देना भी औखा है, बिना मतलब
ਮੈਨੂੰ ਕੋਈ ਨਹੀਂ ਸੀ ਫਿਰਦਾ ਨੇ ਨਾ ਕੋਈ ਇਹਨਾਂ ਦੀ ਜ਼ਮੀਨ ਵਿੱਚ ਵਾਹੀ ਹੈ ਮੈਂ ਨਾ ਕੋਈ ਤਨਖਾਹ ਲੈਂਦਾ ਮੈਂ ਇਹਨਾਂ 'ਤੇ ਐਸਾ ਦੇਣ ਦੁਖਾਲਾ ਦੁਖਾਲਾ ਦੁਖਦਾਇਕ ਹੈ ਐਸਾ ਦੇਣ ਐਸਾ ਧਿਆਨ ਦੇਣਾ ਇਹਨਾਂ ਵੱਲ ਹਰ ਵਕਤ ਮੇਰਾ ਮੁਸ਼ਕਲ ਹੈ ਉਦੋਂ ਕਹਿ ਰਿਹਾ ਜਦੋਂ ਸੱਚ ਨਾਲ ਜੁੜ ਗਿਆ ਪਹਿਲਾਂ ਨਹੀਂ ਪਤਾ ਹੈਗਾ ਪਹਿਲਾਂ ਹੁਣ ਕਹਿ ਦੂ ਇਹ ਗੱਲ ਪਹਿਲਾਂ ਤਾਂ ਅੱਖਾਂ ਅੱਖੀ ਵੇਖਣਾ ਰੱਜਿਆ ਪਹਿਲਾਂ ਕੰਨੀ ਸੁਣਨਾ ਰੱਜਿਆ ਇਹ ਉਦੋਂ ਕਹਿੰਦਾ ਹੈ ਜਦੋਂ ਇਹ ਡਿਸਟਰਬ ਕਰਦੇ ਨੇ ਜੁੜੇ ਹੋਏ ਨੂੰ ਨਾਮ ਨਾਲ ਜਾਂ ਨਾਮ ਨਾਲ ਜੁੜੇ ਹੋਏ ਨੂੰ ਡਿਸਟਰਬ ਕਰਦੇ ਨੇ ਉਦੋਂ ਦੀ ਅਵਸਥਾ ਦੀ ਗੱਲ ਹੈ ਉਹ ਤੋਂ ਪਹਿਲਾਂ ਦੀ ਗੱਲ ਨਹੀਂ ਹੈ ਉਹ ਕਹਿੰਦਾ ਹੁਣ ਮੈਨੂੰ ਇਹ ਡਿਸਟਰਬ ਕਰਦੇ ਨੇ ਮੈਨੂੰ ਇਹਨਾਂ ਦੀ ਲੋੜ ਨਹੀਂ ਬਾਬਾ ਆਪਣਾ ਪਸੂ ਇਸ ਗਾਂ ਮੈਨੂੰ ਉਹਦੀ ਲੋੜ ਹੈ ਸਰੀਰ ਦੀ ਵੀ ਹੈਗੀ ਹਾਂਜੀ ਹਰ ਕੇ ਲੋਕਾ ਮੋਕੋ ਨੀਤ ਦਸੇ ਪਟਵਾਰੀ ਹਰ ਕੇ ਲੋਕਾ ਆਹ ਮਨ ਹੈ ਇਹ ਵੀ ਹਰ ਵਕਤ ਅਜੋ ਇਹ ਵੀ ਨਹੀਂ ਹਟਦਾ ਇਹਦੀ ਇੱਛਾ ਤਾਂ ਹੈ ਰਹਿੰਦੀ ਹੈ ਵੀ ਧਿਆਨ ਬਾਹਰ ਚਲਿਆ ਜਾਵੇ ਇਹ ਪਟਵਾਰੀ ਇਹ ਵੀ ਇਹ ਵੀ ਹਿਸਾਬ ਕਿਤਾਬ ਰੱਖਦਾ ਕਿਉਂਕਿ ਸਰੀਰ ਜੋ ਨਾਲ ਇਹ ਜੁੜਿਆ ਹੋਇਆ ਸੀ ਇਹ ਵੀ ਰਹਿ ਦਿੰਦਾ ਰਹੀ ਨੇ ਦੇਖਣ ਅੱਖਾਂ ਦਾ ਚਾਹੀਦਾ ਹੈ ਉੱਥੇ ਇਹਨਾਂ ਤੋਂ ਕੰਮ ਲਿਆ ਬਾਹਰ ਵੀ ਚਾਹੀਦਾ ਜੁੜਿਆ ਹੋਇਆ ਬਾਹਰ ਬਿਨਾਂ ਵੀ ਨਹੀਂ ਸਰਦਾ ਇਹ ਆਪਣੀਆਂ ਦਲੀਲਾਂ ਦੇਈ ਜਾਂਦਾ ਇਹ ਆਪਣੀਆਂ ਦਲੀਲਾਂ ਦੇਈ ਜਾਂਦਾ ਮਨਮੁੱਖ ਆਪਣੀਆਂ ਦਲੀਲਾਂ ਦੇਈ ਜਾਂਦਾ ਰਹੇ ਮਨਮੁੱਖ ਦੀਆਂ ਦਲੀਲਾਂ ਅੱਡ ਨੇ ਵੱਖਰੀਆਂ ਨੇ ਕਹਿੰਦਾ ਜੀ ਐਂ ਕਿਤੇ ਸਰਦਾ ਹਾਂ ਪਟਵਾਰੀ ਉੱਪਰ ਪੁਜਾ ਕਰ ਮੈਂ ਗੁਰ ਪੈ ਪੁਕਾਰਿਆ ਤਿੰਨ ਹੋ ਲਿਆ ਉਵਾਰੀ ਬਹਿਰੀਆਂ ਦਾ ਵਾਂ ਖੜੀਆਂ ਹੋ ਗਈ ਇੱਕ ਪਾਸੇ ਸੰਸਾਰ ਹੈ ਇੱਕ ਪਾਸੇ ਨਿਰਾਕਾਰ ਹੈ ਮੈਂ ਕਿੱਧਰ ਜਾਵ ਮੈਂ ਗੁਰ ਪੈ ਪੁਕਾਰਿਆ ਗੁਰ ਕੌਣ ਹੈ ਇੱਥੇ ਵਿਵੇਕ ਤੇ ਆਪਣੇ ਵਿਵੇਕ ਨੂੰ ਕਿਹਾ ਵੀ ਮੈਂ ਹੁਣ ਕੀ ਕਰਾਂ ਉਹ ਕਹਿੰਦਾ ਤੂੰ ਇਹਨਾਂ ਦਾ ਖੰਡ ਛੰਡ ਬੋਲਦੇ ਨੇ ਬੋਲੀ ਜਾਣਦੇ ਇਹਨਾਂ ਦੀ ਪਰਵਾਹ ਨਾ ਕਰ ਤੇ ਨਾ ਹੋ ਲਿਆ ਬੁਖਾਰੀ ਉਹਨੇ ਬਾਂਹ ਫੜ ਕੇ ਪਾਸੇ ਹੀ ਕਰ ਲਿਆ ਇਹਨਾਂ ਤੋਂ ਕਹਿੰਦਾ ਇਹਨਾਂ ਦੀ ਸੁਣਿਆ ਇਹਨਾਂ ਤੂੰ ਤੇ ਨਾ ਹੋ ਲਿਆ ਉਬਾਰੀ ਇਹਨਾਂ ਦੇ ਪ੍ਰਭਾਵ ਚੋਂ ਬਾਹਰ ਖੜ ਲਿਆ ਉਹ ਕਹਿੰਦਾ ਅੱਖਾਂ ਦੀ ਸੁਣੋ ਇਹਨਾਂ ਦੀ ਸੁਣਿਆ ਹੀ ਨਾ ਕਰ ਸੁਣਨੀਆਂ ਬੰਦ ਕਰ ਦੇ ਨਾ ਬੋਲਦੇ ਨੇ ਬੋਲੀ ਜਾਣ ਇਹਨਾਂ ਦੀ ਲਾਪਰਵਾਹੀ ਕਰ ਇਹਨਾਂ ਦੇ ਪ੍ਰਭਾਵ ਚੋਂ ਉੱਪਰ ਕੱਢ ਲਿਆ ਜਿਹੜੀ ਅੱਗੇ ਪ੍ਰਵਾਹ ਕਰਦਾ ਸੀ ਕਹਿੰਦਾ ਪ੍ਰਵਾਹ ਇਹਨੂੰ ਕਰ ਆਪਣਾ ਨਹੀਂ ਕੁਛ ਵਿਗਾੜ ਸਕਦੇ ਇਹਨਾਂ ਦੀ ਦਰਗਾਹ 'ਚ ਨਹੀਂ ਚੱਲਦੀ ਕੋਈ ਨਹੀਂ ਪੁੱਛਦਾ ਇਹਨਾਂ ਨੂੰ ਜਿਹਦੀ ਗਾਹਾਂ ਸ਼ਿਕਾਇਤ ਨਹੀਂ ਆਪਣੀ ਕਰ ਸਕਦੇ ਅਤੇ ਇਹਨਾਂ ਦੀ ਆਪਾਂ ਪ੍ਰਵਾਹ ਕਰੀਏ ਪ੍ਰਵਾਹ ਦੀ ਕਰੀਦੀ ਹੈ ਜਿਹਦੀ ਨਾਰਾਜ਼ਗੀ ਦਾ ਸਾਡੇ 'ਤੇ ਕੋਈ ਬੁਰਾ ਅਸਰ ਪਾ ਇਹਨਾਂ ਦਾ ਕੋਈ ਬੁਰਾ ਨਹੀਂ ਅਸਰ ਪੈਂਦਾ ਨੌ ਡਾਢੀ ਦਸ ਮੁਸਬ ਧਾਵੇਂ ਰਹੀਏ ਤਾਂ ਵਸਾਉਣਾ ਦੇਹੀ ਨੌ ਤਾਂ ਡਾ ਨੌ ਤਾਂ ਦੁਆਰੇ ਸਰੀਰ ਦੇ ਨੇ ਆ ਦਸਵੀਂ ਖੋਪੜੀ 'ਚ ਬੈਠਾ ਦਿਮਾਗ ਹੈ ਇੱਥੇ ਮੁਨਸਬ ਬੈਠਾ ਮਰਜ਼ੀ ਕਰਦਾ ਨੂੰ ਮੁਨਸਬ ਮਰਜ਼ੀ ਕਰਦਾ ਦਸ ਉਦਾਰ ਨਹੀਂ ਹੈ ਇਹ ਦਸ ਉਦਾਰ ਖੋਪੜੀ ਨੂੰ ਮਿਲਦੇ ਨੇ ਮੁਨਸਬ ਤਾਂ ਲਿਖਿਆ ਹੋਇਆ ਮੁਨਸਬ ਦਸ ਮੁਨਸਬ ਹੈ ਦਸ ਉਦਾਰ ਨਹੀਂ ਹੈ ਦਸ ਇਹ ਜਿਹੜਾ ਦਸਵੇਂ ਮੁਨਸਬ ਹੈ ਦਿਮਾਗ 'ਚ ਬੈਠਾ ਜਿਹੜਾ ਮੁਨਸਬੀ ਇਹੀ ਕਰਦਾ ਮਰਜ਼ੀ ਦੇ ਫੈਸਲੇ ਕਰਦੇ ਨੇ ਜਿਹੜੇ ਮੁਨਸਬ ਨੇ ਦਿਮਾਗ 'ਚ ਬੈਠੇ ਨੇ ਮਰਜ਼ੀ ਦੇ ਫੈਸਲੇ ਕਰਦੇ ਨੇ ਇਹਨੂੰ ਮੁਨਸਬ ਕਹਿੰਦੇ ਨੇ ਮੁਨਸਬ ਉਹ ਉਰਦੂ ਦਾ ਲਫ਼ਜ਼ ਹੈ ਜਿਹਨੂੰ ਹੁਣ ਅਦਾਲਤ ਕਹਿੰਦਾ ਉਹਨੂੰ ਮੁਨਸਬ ਕਹਿੰਦੇ ਤੇ ਮੁਨਸਬ ਦਾ ਇਨਸਾਫ ਕਰਨ ਵਾਲਾ ਨੌ ਡਾਢੀ ਦਸ ਮੁਨਸਬ ਧਾਵੇ ਡਾਢੀ ਕਿਹਨੂੰ ਕਹਿੰਦੇ ਨੇ ਜਿਹੜੇ ਜ਼ਮੀਨ ਨੂੰ ਨਾਪਣ ਵਾਲੇ ਜਰੀਬ ਖਿੱਚਣ ਵਾਲੇ ਹੁੰਦੇ ਕਿ ਡੋਰੀਆਂ ਹੁੰਦੀਆਂ ਸੀ ਉਹ ਲੋਹੇ ਦੀ ਜਰੀਬ ਹੁੰਦੀ ਹੈ ਉਹਨੂੰ ਡਾਢੀ ਕਹਿੰਦੇ ਨੇ ਰਾਜਸਥਾਨ 'ਚ ਹੁਣ ਵੀ ਕਹਿੰਦੇ ਨੇ ਜ਼ਮੀਨ ਨਾਪਣ ਵਾਲੇ ਸਰਕਾਰੀ ਮਤਲਬ ਆਦਮੀ ਹੁੰਦੇ ਸੀਗੇ ਪਿੰਡ ਦੇ ਹੀ ਹੁੰਦੇ ਸੀ ਜਿਵੇਂ ਆਪਣੇ ਚੌਕੀਦਾਰ ਹੁੰਦੇ ਨੇ ਜੇ ਜ਼ਮੀਨ ਨਾਪੜੀ ਉਹਨਾਂ ਨੇ ਨਾਪੜ ਜਾਣ ਤਾਂ ਕਿ ਗੜਬੜ ਨਾ ਕਰਨ ਡੋਰੀ ਇੱਧਰ ਉੱਧਰ ਨਾ ਕਰ ਦੇਣ ਬਾਕਾਇਦਾ ਆਦਮੀ ਉਹ ਸਰਕਾਰ ਦੇ ਹੁੰਦੇ ਸੀ ਕੋਈ ਸਰਕਾਰ ਜ਼ਮੀਨਾਂ ਦਿੰਦੀ ਸੀ ਨਾਪ ਕੇ ਜਰੀਬ ਫੜਨ ਵਾਲੇ ਉਹ ਡੋਰੀ ਹੁੰਦੀ ਸੀ ਉਹਦਾ ਜਰੀਬ ਤਾਂ ਹੁਣ ਬਾਅਦ 'ਚ ਬਣੀ ਹੈ ਰੱਸਾ ਹੀ ਹੁੰਦਾ ਸੀ ਵੀ ਇੱਧਰ ਉੱਧਰ ਨਾ ਕਰ ਦੇਣ ਇਹ ਜਿਹੜੇ ਸਰੀਰ ਦੇ ਦੁਆਰ ਨੇ
ਡਾਡੀ ਨੇ ਨੋ ਦਸਵਾਂ ਦਿਮਾਗ ਹੈ ਨੋ ਡਾਡੀ ਦਸ ਮੁਰਸਬ ਧਾਵੇ ਰਹੀਏ ਤਾਂ ਪਸੰਦ ਨਾ ਪਈ ਇਹ ਤਾਂ ਕਹਿੰਦਾ ਕਿਸੇ ਘੜੀ ਤੇ ਕਾਇ ਨਹੀਂ ਆਇਆ ਨਾ ਇਹ ਤਾਂ ਕਿਸੇ ਘੜੀ ਟਿਕਦਾ ਹੀ ਨਹੀਂ ਨਾ ਦਿਮਾਗ ਟਿਕਦਾ ਨਾ ਅੱਖਾਂ ਟਿਕਦੀਆਂ ਨੇ ਦਸੇ ਦੁਆ ਟਿਕਦਾ ਕੋਈ ਦਿਖਾ ਕਿਤੇ ਵੀ ਨਹੀਂ ਹੈ ਡੋਰੀ ਪੂਰੀ ਮਾਪੇ ਨਾ ਰਹੀਆ ਤਾਂ ਪਸੰਦ ਨਾ ਦੇਈ ਜਿਹੜੀ ਰਹੀਆ ਤਾਂ ਨਾ ਜਿਹੜਾ ਚ ਰਹਿੰਦਾ ਮਨ ਇਹਨੂੰ ਟਿਕਣ ਨਹੀਂ ਦਿੰਦੇ ਇਹ ਸਰੀਰ ਨਹੀਂ ਟਿਕਣ ਦਿੰਦਾ ਮਨ ਨੂੰ ਸਰੀਰ ਨਹੀਂ ਟਿਕਣ ਦਿੰਦਾ ਹੈਗਾ ਸਰੀਰ ਵੀ ਟਿਕਣ ਦੇ ਦੇਵੇ ਇਹਦਾ ਦਿਮਾਗ ਨਹੀਂ ਟਿਕਣ ਦਿੰਦਾ ਇਹ ਦਿਮਾਗ ਚ ਸਮਾਧੀ ਲਾਉਂਦੇ ਨੇ ਉਹ ਕਹਿੰਦਾ ਦਿਮਾਗ ਇਹਨੂੰ ਟਿਕਣ ਨਹੀਂ ਦਿੰਦਾ ਸਾਰਾ ਕਸੂਰ ਹੈ ਦਿਮਾਗ ਦਾ ਸਾਰਾ ਕਸੂਰ ਦਿਮਾਗ ਦਾ ਉੱਥੇ ਹੀ ਸਮਾਧੀ ਲਾ ਰਹੇ ਉੱਥੇ ਲੱਗ ਕਿਵੇਂ ਜਾਊ ਉਹ ਸ਼ੈਤਾਨ ਤਾਂ ਉੱਥੇ ਬੈਠ ਸ਼ੈਤਾਨ ਦੇ ਘਰ 'ਚ ਸਮਾਧੀ ਲੱਗਦੀ ਹੁੰਦੀ ਹੈ ਦਿਮਾਗ ਸ਼ੈਤਾਨ ਦਾ ਘਰ ਹੈ ਸ਼ੈਤਾਨ ਦੇ ਘਰ 'ਚ ਸਮਾਧੀ ਨਹੀਂ ਲੱਗਦੀ ਇਨਸਾਨ ਦੇ ਘਰ 'ਚ ਸਮਾਧੀ ਲੱਗਦੀ ਹੈ ਜਿੱਥੇ ਇਨਸਾਨ ਬੈਠ ਇਨਸਾਨ ਆਪ ਸੁਧਨ ਸਵਾਦ ਹੋਇਆ ਬੈਠਾ ਹੈ ਸਹਿ ਸਵਾਦ ਹੋਇਆ ਬੈਠਾ ਹੈ ਇਨਸਾਨ ਜਿਹੜਾ ਹਿਰਦੇ 'ਚ ਬੈਠਾ ਹੈ ਸਹਿਜ ਸਮਾਧ ਹੈ ਤਾੜੀ ਲਾਈ ਹੋਈ ਹੈ ਤਾੜੀ ਲਾਈ ਹੋਈ ਆ ਉਹਦੀ ਉਹ ਭੁੱਲਦਾ ਨਹੀਂ ਕਿਸੇ ਦਾ ਭਰਾਇਆ ਜੇ ਇੱਕ ਸਾਹ ਭੁੱਲ ਜਾਵੇ ਜਦੋਂ ਮਰ ਜੂ ਆਦਮੀ ਨਾ ਭੁੱਲੇ ਕਿਸੇ ਦਾ ਭੁਲਾਇਆ ਦੇਖਾਂ ਭੁਲਾਉਂਦਾ ਧਿਆਨ ਦੂਏ ਪਾਸੇ ਕਰ ਲਵੇ ਕੋਈ ਜੇ ਉਹਦਾ ਧਿਆਨ ਦੂਏ ਪਾਸੇ ਹੋਇਆ ਸਾਹ ਲੈਣਾ ਬੰਦ ਕਰਤਾ ਆਪ ਭੁੱਲ ਹੈ ਇਸੇ ਨੂੰ ਗਿਆ ਜਿਹੜਾ ਸਾਹ ਲੈ ਰਿਹਾ ਇਹ ਕਰਤਾ ਹੈ ਕਰਤਾ ਆਪ ਭੁੱਲ ਹੈ ਨਾ ਭੁੱਲੇ ਕਿਸੇ ਦਾ ਭੁਲਾਇਆ ਇਹਨੂੰ ਕੋਈ ਭੁਲਾ ਕੇ ਦਿਖਾਵੇ ਤੇ ਤੂੰ ਸਾਹ ਲਾ ਲੈ ਇਹ ਹੈ ਇੱਥੇ ਸਹਿਜ ਸਮਾਦ ਬੈਠਾ ਇਹਦੀ ਤਾੜੀ ਲੱਗੀ ਹੈ ਮਨ ਦੀ ਤਾੜੀ ਲਾਉਣੀ ਹੈ ਮਨ ਤਾਂ ਸੋ ਜਾਂਦਾ ਇਹ ਤਾਂ ਸੁੱਤਾ ਹੋਇਆ ਸੁੱਤੇ ਦੀ ਤਾੜੀ ਨਹੀਂ ਹੁੰਦੀ ਉਹ ਸੁਣਨ ਸਮਾਦ ਕਰਨ ਨੂੰ ਕਹਿੰਦਾ ਉਹ ਸੁਣਨ ਤਾਂ ਪਹਿਲਾਂ ਹੀ ਹੈ ਮਨ ਇਹ ਤਾਂ ਸੁਪਨੇ ਵਾਂਗੂ ਜਾਗਦਾ ਜੇ ਬਿਲਕੁਲ ਸਲਾਤਾ ਸਲਾਤਾ ਤਾਂ ਡੈਡ ਹੋ ਜਾਂਦਾ ਸੌ ਜਾਂਦਾ ਜਾਂ ਮਰ ਜਾਂਦਾ ਸੁੱਤ ਮਰੀ ਜਾਂਦੀ ਹੈ ਤਾਂ ਹੀ ਉਹ ਕਹਿੰਦੇ ਨੇ ਮੁਕਤੀ ਮਰਨ ਦਾ ਨਾਮ ਹੈ ਮੁਕਤੀ ਮ੍ਰਿਤਿਯੂ ਦਾ ਪਦ ਹੈ ਇਸ ਕਰਕੇ ਮੁਕਤ ਵਪਰੀ ਵੀ ਗਿਆਨੀ ਤਿਆਗਾ ਸਾਡਾ ਟਾਰਗੇਟ ਮੁਕਤੀ ਤੋਂ ਅੱਗੇ ਹੈ ਮਨ ਨੂੰ ਮਾਰ ਕੇ ਜਿਉਂਦਾ ਕਰਨਾ ਉਹਨਾਂ ਦਾ ਮੁਕਤੀ ਤੋਂ ਗਾਹਾਂ ਟਾਰਗੇਟ ਹੀ ਨਹੀਂ ਹੈ ਕਿਸੇ ਦਾ ਹਿੰਦੂਆਂ ਨੂੰ ਪਤਾ ਹੀ ਨਹੀਂ ਮੁਕਤੀ ਤੋਂ ਗਾਹਾਂ ਹੁੰਦਾ ਕੀ ਹੈ ਨਾ ਸਾਡੇ ਸਿੱਖਾਂ ਨੂੰ ਪਤਾ ਮੁਕਤੀ ਤੋਂ ਗਾਹਾਂ ਕੀ ਹੈ ਕਹਿੰਦੇ ਰਹੇ ਮੁਕਤ ਵਪਰੀ ਵੀ ਗਿਆਨੀ ਤਿਆਗਾ ਪਰ ਮੁਕਤ ਤਿਆਗ ਕੇ ਜਾਣਾ ਕਿੱਥੇ ਹੈ ਗਾਹਾਂ ਦਾ ਘਰ ਕਿਹੜਾ ਜਿੱਥੇ ਜਾਣਾ ਮੁਕਤੀ ਕੀ ਹੈ ਉਦੋਂ ਘਰ ਗਾਹਾਂ ਦਾ ਕੀ ਹੈ ਮੁਕਤੀ ਤੱਕ ਦੋ ਪਦਾਰਥ ਨੇ ਸਿਰਫ ਗਿਆਨ ਕਾ ਬੰਦਾ ਮੰਨ ਰਿਹਾ ਗਿਆਨ ਗੁਰਮਤ ਦੇ ਗਿਆਨ ਨਾਲ ਮਨ ਨੇ ਟਿਕ ਜਾਣਾ ਟਿਕਿਆ ਹੈ ਮੁਕਤੀ ਹੈ ਆਪਣੀ ਮਰਜ਼ੀ ਛੱਡਦੀ ਆਪਣੀ ਮਰਜ਼ੀ ਛੱਡੀ ਜਿਉਂਦਾ ਮਰਿਆ ਹੋਇਆ ਸਾਡੇ ਜੀਵਨ ਮੁਕਤ ਹੈ ਇਕੱਲੀ ਮੁਕਤੀ ਨਹੀਂ ਹੈ ਉਹਨਾਂ ਦੇ ਇਕੱਲੀ ਮੁਕਤੀ ਹੈ ਸਾਡੇ ਜੀਵਨ ਮੁਕਤੀ ਹੈ ਉਹ ਮਰੇ ਤੇ ਮੁਕਤੀ ਕਹਿੰਦੇ ਨੇ ਹੋ ਜਾਂਦੀ ਹੈ ਅਸੀਂ ਜਿਉਂਦੇ ਮੁਕਤੀ ਕਹਿੰਦੇ ਮੁਕਤੀਆਂ ਵੀ ਸਾਡੀ ਫਰਕ ਹੈ ਉਹਨਾਂ ਦੀ ਮੁਕਤੀ ਦਾ ਜੀਵਨ ਮੁਕਤ ਸਵਾਕੀ ਹੈ ਮਰ ਜੀਵੇ ਮਰਿਆ ਮਰਿਆ ਹੋਇਆ ਵੀ ਜਿਉਂਦਾ ਹੈ ਮਰ ਜੀਵੇ ਦਾ ਮਤਲਬ ਕੀ ਹੈ ਮਰਿਆ ਹੋਇਆ ਜਿਉਂਦਾ ਹੈ ਉਹ ਮਰ ਜੀਵੇ ਮਰਿਆ ਹੋਇਆ ਜਿਉਂਦਾ ਆਪਣੇ ਮਰਜ਼ੀ ਛੱਡੀ ਹੋਈ ਹੈ ਉਹ ਜਿਉਂਦਾ ਹੀ ਹੈ ਸਾਡੀ ਮਰਜ਼ੀ ਛੁੱਟਦੀ ਹੈ ਮਰ ਕੇ ਜਿਉਂਦੇ ਦੀ ਮਰਜ਼ੀ ਨਹੀਂ ਛੁੱਟਦੀ ਅੱਖਾਂ ਦੇ ਇਸ਼ਾਰਿਆਂ ਨਾਲ ਆਪਣੀ ਮਰਜ਼ੀ ਦੱਸ ਰਿਹਾ ਮੁੰਡਿਆਂ ਨੂੰ ਐਂ ਕਰਿਓ ਐਂ ਕਰਿਓ ਉਹ ਆਪਣੀ ਮਰਜ਼ੀ ਦੇ ਇਸ਼ਾਰੇ ਦੇ ਰਿਹਾ ਪੜਨ ਲੱਗਿਆ ਵੀ ਪ੍ਰਭਾਵ ਪਾ ਰਿਹਾ ਆਪਣੀ ਅੱਖਾਂ ਦਾ ਇਸ਼ਾਰਿਆਂ ਦਾ ਇਹ ਮਰਜ਼ੀ ਨਹੀਂ ਛੱਡਦਾ ਹੈ ਜਿਉਂਦਾ ਜਿਹਨੇ ਜਿਉਂਦੇ ਨੇ ਮਰਜ਼ੀ ਛੱਡਤੀ ਉਹ ਜੀਵਨ ਮੁਕਤ ਉਹਦੇ ਗਾਹਾਂ ਹੈ ਫਿਰ ਕੀ ਹੋ ਗਿਆ ਫਿਰ ਇੱਕ ਹੋ ਗਿਆ ਅੰਦਰ ਔਰ ਬਾਹਰਲਾ ਇੱਕ ਹੋ ਗਿਆ ਅੰਤਰ ਬਾਹਰ ਇੱਕੋ ਜਾਣੋ ਇੱਕੋ ਸਿਸ ਸਫਾਈ ਇਹ ਕੌਣ ਇਹ ਕੰਮ ਕਰ ਇਹ ਕੰਮ ਕਰ ਔਰ ਨਹੀਂ ਦੂਜਾ ਨਾਨਕੇ ਸਮਾਈ ਇਹ ਇੱਕ ਹੀ ਸਮਾਉਂਦਾ ਗਾਹਾਂ ਜਾ ਕੇ ਸ਼ਬਦ ਦੇ ਵਿੱਚ ਦਰਗਾਹ 'ਚ ਇਹ ਆਪ ਇੱਕ ਕੰਮ ਕਰ ਹੈ ਫਿਰ ਇਹ ਕੰਮ ਕਰ ਅਮਰ ਨਹੀਂ ਦੂਜਾ ਹੋਰ ਕੁਛ ਨਹੀਂ ਰਿਹਾ ਫਿਰ ਦੂਜਾ ਕਿੱਥੇ ਰਿਹਾ ਦੂਜਾ ਬੰਦ ਤਾਂ ਮਰ ਗਿਆ ਨਾਨਕ ਇੱਕ ਸਮਾਈ ਇਹ ਇੱਕ ਹੀ ਸਮਾਉਂਦਾ
ਇਹੀ ਸ਼ਬਦ ਦੇ ਵਿੱਚ ਗੁਰ ਸ਼ਬਦ ਸਮਾਵੈ ਬਲਣਾ ਜਾਣੇ ਹੋਏ ਜੀਉ। ਬਸ ਇਹਦੀ ਸੁਰਤ ਤੇ ਸ਼ਬਦ ਵਿੱਚ ਸਮੋਦੀ ਹੈ, ਫਿਰ ਸਾਰੀ ਬਾਣੀ ਸਪਸ਼ਟ ਗੱਲ ਕਰਦੀ ਹੈ। ਧਿਆਨ ਕੌਣ ਦਿੰਦਾ? ਧਿਆਨ ਤਾਂ ਹਬੜ ਦਬੜ ਦੇ ਵਿੱਚ, ਧਿਆਨ ਤਾਂ ਬੋਲੇ ਸੋਨੇ ਵਾਲ ਚ, ਧਿਆਨ ਤਾਂ ਨਾਰਿਆਂ ਚ, ਗਰਦਨ ਲਾਉਣ ਚ, ਇਹਦਾ ਧਿਆਨ ਹੈ ਬਾਣੀ ਚ। ਬਾਣੀ ਤੇ ਨਾ ਲੈਣਾ ਕੀ ਹੈ ਨਾਲੇ? ਹਾਂਜੀ, ਨੌ ਡਾਢੀ ਦਸ ਮੁਨਸਬ ਧਾਵੇ ਰਈਅਤ ਬਸਣਾ ਦੇ, ਰਈਅਤ ਬਸਣਾ ਦੇਈ। ਇਹ ਨਹੀਂ ਬਸਣ ਦਿੰਦੇ ਸੰਸਾਰ ਨੂੰ, ਆ ਸਰੀਰ ਹੈ ਨਹੀਂ ਬਸਣ ਦਿੰਦਾ। ਸਰੀਰ ਕਿਸ਼ਤੀ ਸੀ ਪਵਸਾਗਰ ਤਰਨ ਵਾਸਤੇ, ਨਾਮ ਦੇ ਜਹਾਜ਼ ਤੱਕ ਪਹੁੰਚਣ ਵਾਸਤੇ, ਪਰ ਇਹੀ ਅੜਕਾ ਬਣ ਗਈ। ਇਹ ਸਰੀਰ ਅੜਕਾ ਬਣ ਗਿਆ ਪਵਸਾਗਰ ਤਰਨ ਤੋਂ, ਵੱਡਾ ਅੜਕਾ ਸਰੀਰ ਹੈ ਹੁਣ। ਇਹੀ ਗੱਲ ਕਹਿ ਰਿਹਾ, ਰਈਅਤ ਬਸਣਾ ਇਹੀ ਨਹੀਂ ਟਿਕਣਾ ਦਿੰਦੇ ਰਈਅਤ ਨੂੰ, ਸਰੀਰ ਇਹ ਨਹੀਂ ਟਿਕਣਾ ਦਿੰਦਾ। ਜਿਹੜਾ ਹੁਣ ਜੋਗੀ ਹੈ ਜਾਂ ਸਾਧ ਹੈ, ਉਹ ਤਾਂ ਇਕੱਲਾ ਹੀ ਹੈ, ਉਹਦਾ ਤਾਂ ਉਹਦੇ ਕੋਲ ਤਾਂ ਇਕੱਲਾ ਆਪਣਾ ਹੀ ਸਰੀਰ ਹੈ, ਜਵਾਕ ਹੈ ਨਹੀਂ। ਉਹਨਾਂ ਨੇ ਮੰਨ ਲਿਆ ਵੀ ਭਾਈ ਖਾਣੀ ਆ, ਜਿਹੜੇ ਜਵਾਕ ਨੇ ਹੋਰ ਇਹਦੇ ਕਰਕੇ ਹੀ ਖਾਣੀ, ਅਸੀਂ ਪਰੇਸ਼ਾਨੀ ਹੈ ਤਾਂ ਕਰਕੇ ਸਾਡਾ ਮਨ ਨਹੀਂ ਟਿਕਦਾ। ਉਹ ਵੀ ਦੇਖ ਲਿਆ ਕਰਕੇ, ਇਕੱਲਿਆਂ ਦਾ ਕਿਹੜਾ ਮਨ ਟਿਕ ਗਿਆ? ਉਹ ਕਹਿ ਰਿਹਾ ਇਕੱਲੇ ਦਾ ਵੀ ਨਹੀਂ ਟਿਕਣਾ, ਇਕੱਲਾ ਸਰੀਰ ਹੈ ਬਹੁਤ ਹੈ ਤੁਹਾਡੇ ਵਾਸਤੇ, ਆਪਣਾ ਸਰੀਰ ਨਹੀਂ ਟਿਕਣਾ ਦਿੰਦਾ ਮਨ ਨੂੰ। ਜੇ ਔਲਾਦ ਨਾ ਵੀ ਹੋਵੇ ਤਾਂ ਵੀ ਨਹੀਂ ਮਨ ਟਿਕ ਸਕਦਾ, ਜਿੰਨਾ ਚਿਰ ਆਪਣਾ ਸਰੀਰ ਹੈ। ਇੱਕੋ ਹੀ ਗੱਲ ਹੈ, ਜਿਹੜਾ ਆਪਣੇ ਸਰੀਰ ਤੋਂ ਗਾਂ ਉੱਠ ਗਿਆ, ਉਹ ਸੰਸਾਰ ਨੂੰ ਪਹਿਲਾਂ ਹੀ ਉੱਠ ਗਿਆ। ਅਖੀਰ ਤਾਂ ਆਪਣੇ ਸਰੀਰ 'ਤੇ ਉਹ ਬਾਹਰੋਂ ਤੋੜਦਾ ਆਪਣੇ ਸਰੀਰ 'ਤੇ ਆ ਜੂ। ਇਹ ਤੋਂ ਖੜਾ ਆਖਰੀ ਛੁੱਟਣਾ। ਜੇ ਘਰਦਿਆਂ ਨਾਲ ਨਾਜ ਹੋ ਜਾਂਦਾ ਆਪਣਾ ਸਰੀਰ ਤਾਂ ਰਹਿ ਜਾਂਦਾ ਨਾ, ਸਾਰਿਆਂ ਨਾਲ ਤੋੜ ਲੈਂਦਾ ਰਿਸ਼ਤੇਦਾਰ, ਆਪਣਾ ਸਰੀਰ ਤਾਂ ਫਿਰ ਵੀ ਰਹਿ ਗਿਆ ਨਾ, ਇਹਦੇ ਨਾਲ ਖੜਾ ਕਿਵੇਂ ਛਡਾਊਗਾ? ਆਖਰੀ ਗੰਢ ਇਹ ਸਰੀਰ ਨਾਲ ਹੈ ਮਾਇਆ ਦੀ, ਇਹਦੇ ਨਾਲ ਕਿਵੇਂ ਖੋਲੇ? ਹੁਣ ਬੰਨ ਕੇ ਇਹਦੇ ਨਾਲ ਤੋਰਿਆ ਸੀ, ਇਹਦੇ ਨਾਲ ਹੀ ਖੋਲਣੀ ਹੈ। ਜਿਹਨੇ ਇਹਦੇ ਨਾਲ ਖੋਲਣੀ ਹੈ, ਉਹ ਕਿਹਾ ਤੁਮ ਸੰਗ ਜੋੜ ਅਮਰ ਸੰਘ ਤੋੜੀ ਤੋੜੀ, ਉਹਦਾ ਅਮਰ ਸੰਘ ਪਹਿਲੇ ਟੁੱਟ ਜਾਣੀ ਹੈ, ਜਾਂ ਇਹਦੇ ਨਾਲ ਤੋੜ ਲਈ ਅਮਰ ਸੰਘ ਟੁੱਟ ਗਈ। ਆਈ ਅਵਰ ਹੈ ਸਰੀਰ, ਅਵਰ ਹੈ ਅਵਰ ਸਰੀਰ ਹੈ। ਅਵਰ ਕਾਜ ਕੀ ਹੈ? ਸਰੀਰ ਦੇ ਕੰਮ ਅਵਰ ਕਾਜ ਨੇ। ਅਵਰ ਅਵਰ ਲਵਨ ਸਰੀਰ ਵਾਸਤੇ ਆਇਆ ਹੋਇਆ, ਮਾਇਆ ਵਾਸਤੇ ਆਇਆ ਹੋਇਆ। ਅਵਰ ਕਾਜ ਸਰੀਰ ਦੇ ਕੰਮ ਨੇ ਜਿਹੜੇ, ਅਵਰ ਕਾਜ ਨੇ। ਅਵਰ ਕਾਜ ਤੇਰੇ ਕਿਤੇ ਨਾ ਕੰਮ, ਜਿਹਨੇ ਸਰੀਰ ਵਾਸਤੇ ਕੰਮ ਕਰਦਾ ਤੇਰੇ ਕਿਸੇ ਕੰਮ ਨਹੀਂ। ਮੇਰੇ ਸਾਧ ਸੰਬੰਧ ਭੱਜ ਗਏ ਵੱਲੋਂ, ਇੱਕ ਤੂੰ ਹੈ, ਇੱਕ ਹੋਰ ਕੀ ਹੈ? ਹੋਰ ਨਾਲ ਸਰੀਰ ਹੈ, ਇੱਕ ਤਾਂ ਤੂੰ ਆਪ ਹੈ, ਤੂੰ ਤਾਂ ਜੋ ਸਰੂਪ ਹੈ, ਦੂਜਾ ਕੌਣ ਹੈ ਤੇਰੇ ਨਾਲ? ਦੂਜਾ ਸਰੀਰ ਹੈ, ਹੋਰ ਕੀ ਹੈ? ਆਪਣੇ ਵਾਸਤੇ ਕਰ, ਸਰੀਰ ਵਾਸਤੇ ਪਰਮੇਸ਼ਰ ਆਪੇ ਕਰ ਰਿਹਾ, ਇਹ ਉਹਦਾ ਹੀ ਹੈ, ਉਹਦਾ ਹੀ ਦਿੱਤਾ ਹੋਇਆ। ਇਹ ਜੋ ਬਿਮਾਰੀ ਉਹਦੀ ਹੋਈ ਹੈ, ਤੈਨੂੰ ਬਹੁਤੀ ਇਹਦੀ ਚਿੰਤਾ ਦੀ ਲੋੜ ਨਹੀਂ, ਤੇਰਾ ਇੰਨਾ ਹੀ ਹੈ ਜਾਂ ਪਿਆਸ ਲੱਗਦੀ ਹੈ ਤੈਨੂੰ, ਮਹਿਸੂਸ ਹੁੰਦੀ ਹੈ ਪਾਣੀ ਪੀ ਲਿਆ ਕਰ, ਪਾਣੀ ਉਹਨੇ ਬਥੇਰਾ ਪੈਦਾ ਕੀਤਾ ਹੋਇਆ, ਪਾਣੀ ਕੋਈ ਤੈਨੂੰ ਮੁੱਲ ਹੀ ਲੈਣਾ ਪੈਂਦਾ। ਰੋਟੀ ਵੇਲਾ ਕੇ ਵੇਲਾ ਹੋ ਜੂ ਸਰਜੂਗਾ, ਪਾਣੀ ਦਾ ਵੀ ਮਾੜਾ ਮੋਟਾ ਵੇਲਾ। ਦੇਖੋ ਸਾਹ ਤਾਂ ਇੱਕ ਸਾਰਾ ਨਹੀਂ ਸਰਦਾ, ਹਵਾ ਫ੍ਰੀ ਹੈ, ਪਾਣੀ ਫ੍ਰੀ ਹੈ। ਜੇ ਦੋ ਚੀਜ਼ਾਂ ਫ੍ਰੀ ਨਾ ਹੁੰਦੀਆਂ ਫਿਰ ਤਾਂ ਔਖਾ ਸੀਗਾ, ਦੋਵੇਂ ਫ੍ਰੀ ਨੇ। ਰੋਟੀ ਵਾਸਤੇ ਥੋੜ੍ਹਾ ਬਹੁਤਾ ਕੁਛ ਕਰਨਾ ਪੈਂਦਾ, ਉਹ ਵੀ ਨਹੀਂ ਕਰਨਾ ਪੈਂਦਾ ਜੇ ਜੰਗਲ 'ਤੇ, ਉੱਥੇ ਵੀ ਆ ਜਾਨਵਰ ਕੀ ਕਰਦੇ ਨੇ ਰੋਟੀ ਵਾਸਤੇ, ਬਾਹਰ ਜੰਗਲ 'ਚ ਤੁਰ ਫਿਰ ਕੇ ਖਾ ਲੈਂਦੇ ਨੇ ਜੋ ਲੱਭਦੇ। ਇਹ ਜਿਹੜਾ ਜ਼ਿਆਦਾ ਸੁੱਖਾਂ 'ਚ ਪੈ ਗਿਆ, ਜ਼ਿਆਦਾ ਦੁਖੀ ਹੋ ਗਿਆ। ਜਿੰਨਾ ਆਦਮੀ ਜ਼ਿਆਦਾ ਸੁੱਖਾਂ 'ਚ ਪਿਆ ਨਾ, ਉਨਾ ਜ਼ਿਆਦਾ ਦੁਖੀ ਇਹੀ ਹੈ। ਸਾਨੂੰ ਕਾਰ ਚਾਹੀਦੀ ਹੈ, ਸਾਈਕਲ ਚਾਹੀਦਾ, ਸਕੂਟਰ ਚਾਹੀਦਾ, ਬੈੱਡ ਚਾਹੀਦਾ, ਮੰਜੇ ਚਾਹੀਦੇ ਨੇ ਦੁਖੀ ਵੀ ਉਹ ਅਸੀਂ ਹੋਈਏ। ਡੰਗਰਾਂ ਨੂੰ ਕੁਛ ਨਹੀਂ ਚਾਹੀਦਾ, ਉਹ ਸੁਖੀ ਵੀ ਸਾਡੇ ਨਾਲ ਜ਼ਿਆਦਾ ਨੇ। ਪਸ਼ੂਆਂ ਨੂੰ ਕੁਛ ਨਹੀਂ ਚਾਹੀਦਾ, ਜਾਨਵਰਾਂ ਨੂੰ ਕੁਛ ਨਹੀਂ ਚਾਹੀਦਾ, ਉਹ ਹਾਂ ਜਦ ਮੀਂਹ ਨੇਰੀ ਆਉਂਦੀ ਹੈ ਥੋੜ੍ਹਾ ਜਿਹਾ ਦੁਖੀ ਹੋ ਲੈਂਦੇ ਨੇ, ਪਰ ਸਾਰਾ ਸਾਲ ਸੁਖੀ ਨੇ। ਪਰ ਅਸੀਂ ਉਹਨਾਂ ਦਾ ਥੋੜ੍ਹਾ ਦੁੱਖ ਦੇਖ ਕੇ ਬਹੁਤਾ ਦੁੱਖ ਖਰੀਦ ਲਿਆ, ਥੋੜ੍ਹੇ ਦੁੱਖ ਤੋਂ ਭੱਜ ਕੇ ਬਹੁਤਾ ਦੁੱਖ, ਲਗਾਤਾਰ ਦੁੱਖ ਖਰੀਦ ਲਿਆ। ਥੋੜ੍ਹੇ ਟਾਈਮ ਦਾ ਦੁੱਖ ਤੋਂ ਡਰ ਕੇ ਬਹੁਤੇ ਟਾਈਮ ਦਾ ਦੁੱਖ ਖਰੀਦ ਲਿਆ।
ਹਰ ਵਕਤ ਦਾ ਦੁੱਖ ਖਰੀਦ ਲਿਆ ਆਦਮੀ। ਬਾਕੀ ਦਾ ਥੋੜੇ ਟਾਈਮ ਦਾ ਦੁੱਖ ਜਾਨਵਰਾਂ ਨੂੰ ਹੈ, ਉਹਨਾਂ ਨੂੰ ਵੀ ਉਹਨਾਂ ਨੂੰ ਥੋੜੇ ਟਾਈਮ ਦਾ ਦੁੱਖ। ਉਦੋਂ ਡਰਦੇ ਆ ਅਸੀਂ ਸਾਰੇ 24 ਘੰਟੇ ਦਾ ਦੁੱਖ ਖਰੀਦ ਲਿਆ ਆਦਮੀ। ਨੌ ਡਾਡੀ ਦਸ ਮੁਰਸਬ ਧਾਵੇ ਰਹੀਤ ਬਸਣਾ ਦੇਹੀ, ਇਹੀ ਨੀ ਬਸਣ ਦਿੰਦੇ ਡੋਰੀ ਪੂਰੀ ਮਾਪੇ ਨਾਹੀ ਬਹੁ ਬਿਸ਼ਟਾਲਾ ਲੇਹੀ। ਡੋਰੀ ਪੂਰੀ ਮਾਪੇ ਨਾਹੀ, ਫਿਰ ਗਿਆਨ ਇੰਦਰੇ ਇਹੋ ਜਿਹੇ ਨੇ, ਇੱਕੋ ਜਿਹੀ ਡੋਰੀ ਨੀ ਆ ਸਾਰਿਆਂ ਦੀ, ਕੋਈ ਲੂਣ ਵੱਧ ਖਾਂਦਾ ਕੋਈ ਘੱਟ ਖਾਂਦਾ। ਇਹ ਕਹਿੰਦਾ ਵੀ ਲੂਣ ਤੇਜ਼ ਸੀ, ਉਹ ਕਹਿੰਦਾ ਕਿੱਥੇ ਸੀ ਤੇਜ਼, ਠੀਕ ਹੈ ਸੀ, ਹੁਣ ਪੂਰੀ ਡੋਰੀ ਹੋ ਗਈ ਦੋਹਾਂ ਦੀ, ਡੋਰੀ ਤਾਂ ਪੂਰੀ ਹੋਈ ਨੀ। ਲੂਣ ਦਿਖਾ ਦਿਓ ਕਿਸੇ ਨੂੰ, ਮਿਰਚ ਦਿਖਾ ਦਿਓ, ਕਹਿੰਦਾ ਨਹੀਂ ਨਹੀਂ ਠੀਕ ਹੈ। ਦੂਆ ਕਹਿੰਦਾ ਠੀਕ ਕਿੱਥੇ ਆ, ਇਹ ਤਾਂ ਮੂੰਹ ਤੇ ਨਹੀਂ ਧਰ ਹੁੰਦੀ, ਡੋਰੀ ਪੂਰੀ ਹੋ ਗਈ, ਉਹਦੀ ਡੋਰੀ ਹੋਰ ਉਹਦੀ ਹੋਰ ਹੈ। ਡੋਰੀ ਆਪਣੀ ਆਪਣੀ ਹੈ, ਪੂਰੀ ਡੋਰੀ ਵੀ ਨਹੀਂ ਹੈ ਕਿਸੇ ਦੀ, ਪੈਮਾਨਾ ਵੀ ਆਪਣਾ ਆਪਣਾ ਹੈ, ਦੇਖਣ ਦਾ ਪੈਮਾਨਾ, ਕਿਸੇ ਨੂੰ ਕੋਈ ਚੀਜ਼ ਚੰਗੀ ਲੱਗਦੀ ਦੂਏ ਨੂੰ ਨਹੀਂ ਲੱਗਦੀ, ਕਿਸੇ ਦਾ ਖੱਟਾ ਖਾਣ ਨੂੰ ਜੀ ਕਰਦਾ, ਕਿਸੇ ਦਾ ਮਿੱਠਾ ਖਾਣ ਨੂੰ ਜੀ ਕਰਦਾ, ਡੋਰੀ ਕਿਸੇ ਦੀ ਵੀ ਪੂਰੀ ਨਹੀਂ ਹੈ। ਕੋਈ ਜ਼ਿਆਦਾ ਗਰਮ ਪਾਣੀ ਨਾਲ ਆਉਂਦਾ, ਕੋਈ ਠੰਡੇ ਨਾਲ ਆਉਂਦਾ, ਕੋਈ ਘੱਟ ਨਾਲ, ਕਹਿੰਦਾ ਇਹ ਤਾਂ ਅੱਗ ਵਰਗਾ ਪਾਣੀ ਪਿਆ, ਕਹਿੰਦਾ ਮੈਂ ਤਾਂ ਇਹੋ ਜਿਹਾ ਨਹਾਉਣਾ। ਡੋਰੀ ਪੂਰੀ ਕਿਸੇ ਦੀ ਵੀ ਨਹੀਂ ਹੈ, ਇੱਕ ਇੱਕ ਨਹੀਂ ਫਾਰਮੂਲਾ ਕਿਸੇ ਦਾ, ਇੱਕ ਫਾਰਮੂਲਾ ਇਹਨਾਂ ਦਾ ਹੈ ਹੀ ਨਹੀਂ, ਆਪਣੀ ਆਪਣੀ ਮਰਜ਼ੀ ਹੈ ਇਹਨਾਂ ਦੀ ਵੀ, ਇਹਨਾਂ ਦੀ ਵੀ ਆਪਣੀ ਆਪਣੀ ਡੋਰੀ ਹੈ। ਇੱਕ ਨੰਗੇ ਪੈਰੀਓ ਚੱਲਦਾ ਧੁੱਪ 'ਚ, ਉਹ ਕਹਿੰਦਾ ਮੇਰੇ ਤਾਂ ਪੈਰੇ ਨਹੀਂ ਚੜਦੇ, ਇਹ ਕਹਿੰਦਾ ਮੇਰੇ ਤਾਂ ਠੰਡੇ, ਮੈਂ ਤਾਂ ਉਮ ਨਹੀਂ ਚੱਲ ਸਕਦਾ ਬਿਨਾਂ ਗਰਮੀ ਤੇ, ਨੰਗੇ ਪੈਰੀ ਮੇਰੇ ਤਾਂ ਥੱਲੇ ਧਰਤੀ ਓ ਚੁੱਕਦੀ ਹੈ। ਡੋਰੀ ਪੂਰੀ ਉਹਦੇ ਵੀ ਨਹੀਂ ਹੈ, ਇੱਕ ਝੰਗਾ ਦੇ ਪਿਆ, ਕੰਡਿਆਂ ਦੇ ਪਿਆ, ਇੱਕ ਖਾਲੀ ਮੰਜੇ ਤੇ ਬਿਨਾਂ ਗਦੈਲੇ ਤੇ ਨਹੀਂ ਪੈ ਸਕਦਾ, ਡੋਰੀ ਪੂਰੀ ਉਹ ਵੀ ਨਹੀਂ ਹੈ, ਡੋਰੀ ਪੂਰੀ ਨਹੀਂ ਹੈ। ਉੱਥੇ ਵੀ ਭਿੰਨ ਭੇਜ ਨੇ ਆਪਸ ਵਿੱਚ, ਆਪਸ ਵਿੱਚ ਵੀ ਮੰਤ ਨਹੀਂ ਮਿਲਦੀ ਇਹਨਾਂ ਦੀ, ਮਾਪੇ ਨਾਹੀ ਬਹੁ ਬਿਸ਼ਟਾਲਾ ਲਈ, ਟੈਕਸ ਪੂਰਾ ਸਾਰਿਆਂ ਦਾ, ਲੋੜਾਂ ਸਭ ਦੀਆਂ ਪੂਰੀਆਂ, ਬੇਅੰਤ ਨੇ ਲੋੜਾਂ ਸਰੀਰ ਦੀਆਂ ਹੀ ਨੇ ਨਾ, ਲੋੜਾਂ ਸਭ ਦੀਆਂ ਹੀ ਜ਼ਿਆਦਾ ਨੇ, ਬਿਸ਼ਟਾਲਾ ਬਹੁਤ ਟੈਕਸ ਪੂਰਾ ਹੀ ਦੇਣਾ ਪੈਂਦਾ, ਜਿੰਨਾ ਮਰਜ਼ੀ ਕੰਮ ਕਰੀ ਜਾ, ਜਿੰਨਾ ਮਰਜ਼ੀ ਕਮਾਈ ਜਾ, ਫਿਰ ਵੀ ਨਹੀਂ ਰਹਿੰਦੇ ਇਹ ਸਹੂਲਤਾਂ ਨਾਲ, ਸਹੂਲਤਾਂ ਨਾਲ ਨਹੀਂ ਰਹਿੰਦੇ, ਸਰੀਰ ਦੀਆਂ ਸਹੂਲਤਾਂ ਨਾਲ ਸਰੀਰ ਰਹਿੰਦਾ। ਸਹੂਲਤਾਂ ਵਿਸ਼ਟਾਲਾ ਕੀ ਹੈ, ਟੈਕਸ ਜਿੰਨਾ ਮਰਜ਼ੀ ਮਾਇਆ ਹੋਵੇ ਉਹਦੇ ਨਾਲ ਰਹਿੰਦਾ ਨਹੀਂ, ਜਿੰਨੀਆਂ ਮਰਜ਼ੀ ਸਹੂਲਤਾਂ ਦੇ ਲੈ, ਸਹੂਲਤਾਂ ਫਿਰ ਥੋੜੀਆਂ ਨੇ, ਕੋਈ ਨਾ ਕੋਈ ਲੋੜ ਹੋਰ ਚਾਹੀਦੀ ਹੈ, ਉਹਦਾ ਹੱਦ ਕੋਈ ਨਹੀਂ, ਸਹੂਲਤਾਂ ਦੀ ਹੱਦ ਕੋਈ ਨਹੀਂ ਹੈ। ਮਾਇਆ ਜਿੰਨੀ ਵਿਸ਼ਟਾਲਾ ਮਾਇਆ ਹੈ ਨਾ, ਮਾਇਆ ਜਿੰਨੀ ਮਰਜ਼ੀ ਹੋਵੇ ਥੋੜ੍ਹੀ ਥੋੜ੍ਹੀ ਹੈ ਇਹਨਾਂ ਨੂੰ, ਸਹੂਲਤਾਂ ਜਿੰਨੀਆਂ ਮਰਜ਼ੀ ਹੋਣ ਥੋੜ੍ਹੀਆਂ ਥੋੜ੍ਹੀਆਂ ਨੇ, ਜਦੋਂ ਕਾਰ ਆਪਾਂ ਹਵਾਈ ਜਹਾਜ਼ ਹੋਵੇ ਤਾਂ ਹੀ ਬੜਾ ਲੱਗਦਾ, ਪੈਦਲ ਕਹਿੰਦਾ ਸੀ ਮੇਰੇ ਕੋਲ ਘੋੜਾ ਹੋਵੇ ਜਾਂ ਕੋਈ ਚੀਜ਼, ਚਲੋ ਸਵਾਰੀ ਹੋਵੇ, ਸਾਈਕਲ ਹੋ ਗਿਆ, ਫਿਰ ਸਕੂਟਰ ਹੋ ਗਏ, ਮੋਟਰਸਾਈਕਲ ਹੋ ਗਏ, ਕਾਰ ਹੋ ਗਈ। ਮੋਟਰਸਾਈਕਲ ਵਾਲਾ ਕਹਿੰਦਾ ਵੀ ਬਾਰਿਸ਼ ਦੇ ਵਿੱਚ ਬਹੁਤ ਔਖਾ ਭਾਈ, ਡੇਰੀ ਆ ਜਾਂਦੀ ਹੈ, ਕਾਰ ਚਾਹੀਦੀ ਹੈ, ਕਾਰ ਵਾਲਾ ਕਹਿੰਦਾ ਏਸੀ ਚਾਹੀਦਾ, ਗਰਮੀ ਹੈ, ਕਹਾਂ ਤੋਂ ਕਹਾਂ ਵਧੀ ਜਾਂਦੀ ਹੈ ਗੱਲ, ਬਹੁ ਬਿਸ਼ਟਾਲਾ ਨਹੀਂ, ਆਰਾਮ ਜਿੰਨਾ ਕੁ ਦੇ ਦਿਓ ਹੋਰ ਆਰਾਮ ਮੰਗਦਾ, ਜੈ ਜਾ ਟੇਸਟੀ ਸਵਾਦ ਦੇ ਦਿਓ ਹੋਰ ਗਾਹਾਂ ਮੰਗਦਾ, ਜੈ ਜਾ ਦੇਖਣ ਨੂੰ ਦੇ ਦਿਓ ਹੋਰ ਚੰਗਾ ਮੰਗਦਾ, ਜੇ ਵਧੀਆ ਚੀਜ਼ ਬਣਾਤੀ ਉਹ ਤੋਂ ਜਦੇ ਜੀ ਲੈ ਜਾਂਦਾ, ਕਹਿੰਦਾ ਨਹੀਂ ਆਹ ਵਧੀਆ, ਨਵਾਂ ਫੈਸ਼ਨ ਆ ਗਿਆ, ਇਹਦੀ ਹੱਦ ਕੋਈ ਨਹੀਂ, ਸਬਰ ਕੋਈ ਨਹੀਂ ਹੈ ਇਹਨਾਂ ਨੂੰ, ਜਿਵੇਂ ਰਿਸ਼ਵਤ ਦਾ ਰਿਸ਼ਵਤ ਮੰਗਦੇ ਨੇ ਨਾ ਅਫਸਰ, ਸਬਰ ਕੋਈ ਨਹੀਂ, ਸਬਰ ਨਹੀਂ ਹੈ ਇਹਨਾਂ ਦਾ, ਸਬਰ ਹਿੱਲਿਆ ਹੋਇਆ, ਉਹ ਬਿਸ਼ਟਾਲਾ ਬਿਹਤਰ ਘਰ ਇੱਕ ਪੁਰਖ ਸਮਾਇਆ, ਜਿਹੜਾ ਘਰ ਹੈ ਇਹ ਹਿਲਦਾ, ਇੱਥੇ ਪੁਰਖ ਦੀ ਗੱਲ ਆਈ ਹੈ, ਉੱਥੇ ਬੁਣਸੁਬ ਦੀ ਗੱਲ ਆਈ ਸੀ, ਆਈ ਸੀ ਨਾ ਬੁਣਸੁਬ ਦੀ ਗੱਲ, ਇਹਦਾ ਤ੍ਰਿਕੁਟੀ ਹੈ, ਆ ਬਿਹਤਰ ਬਿਹਤਰ, ਇਹ ਘਰ ਬਿਹਤਰ ਹੈ, ਇਹ ਘਰ ਠੀਕ ਹੈ,
ਇਹ ਸਾਰਿਆਂ ਨਾਲੋਂ ਬਿਹਤਰ ਇੱਕੋ ਹੀ ਘਰ ਹੈ, ਬਸ ਇੱਦਾਂ ਹੀ ਬਿਹਤਰ ਹੈ, ਸਾਰਾ ਬਾਕੀ ਸਭ ਬੇਕਾਰ ਹੈ। ਬਿਹਤਰ ਚੀਜ਼ ਹੈ ਜੇ ਕੁਛ ਹੈ, ਵਧੀਆ ਚੀਜ਼ ਜੇ ਕੋਈ ਹੈ ਤਾਂ ਹਿਰਦਾ ਹਿਰਦਾ ਬਿਹਤਰ ਹੈ, ਜੋ ਹੋਰ ਕੱਖ ਵੀ ਨਹੀਂ ਬਿਹਤਰ ਇਹ ਸਰੀਰ 'ਚ। ਇਹ ਬਿਹਤਰ ਦਾ 72 ਲਿਖਿਆ ਹੋਇਆ ਉਹਨਾਂ ਨੇ, ਹੱਥ ਕੀਤੇ ਹਨ ਬਿਹਤਰ ਨੂੰ 72 ਬਣਾ ਦਿੱਤਾ ਚੱਕ ਕੇ। ਪੁਰਖ ਇੱਕ ਹੈ, 72 ਘਰਾਂ 'ਚ ਕਿਵੇਂ ਸਮਾ ਗਏ, ਉਹ ਕਿਹੜੇ ਕਿਹੜੇ ਘਰ ਨੇ ਦੱਸਣ, 72 ਕਿੱਥੇ ਲਿਖੇ ਨੇ, ਔਰ 72 ਕਰਤਾ ਇੱਕ ਹੈ, ਕਰਤਾ ਇੱਕੋ ਹੀ ਹੈ, ਘਰ ਇੱਕ ਪੁਰਖ ਵਸਾਇਆ, ਉਹਦੀਆਂ ਨਾਮ ਲਿਖਾਈ ਇੱਕ ਹੈ ਨਾ, ਉਹਦੀਆਂ ਨਾਮ ਲਿਖਾਈ, ਉਹਨੇ ਕੀ ਕੀਤਾ, ਉਹਨੇ ਇਹਦੇ 'ਤੇ ਕੁਛ ਪੱਟੀ 'ਤੇ ਲਿਖਤਾ, ਇਹਦੇ ਹਿਰਦੇ 'ਚ ਹਿਰਦੇ ਹੀ ਲਿਖ ਲਿਓ ਨਾ, ਉਹਨੇ ਇਹਨੂੰ ਲਿਖਾ ਤਾ, ਲਿਖਿਆ ਨੇ ਆਪੇ ਮਨ ਨੇ, ਉਹਦੀ ਉਹ ਨਾਮ ਲਿਖਾਈ, ਹਾਂ ਉਹਨੇ ਲਿਖਾ ਤਾ ਇਹਨੂੰ ਵੀ ਆਹ ਲਿਖ ਲੈ ਮੇਰੀ ਗੱਲ, ਆਪਾਂ ਕਹਿੰਦੇ ਮੇਰੀ ਗੱਲ ਆ ਲਿਖ ਲੈ, ਇਹਨੂੰ ਇੱਕ ਗੱਲ ਲਿਖਾ ਦਿੱਤੀ ਵੀ ਇਹਨੂੰ ਪੱਲੇ ਬੰਨ ਲੈ, ਮੇਰੀ ਗੱਲ ਸੁਣ ਲੈ। ਇਹ ਜਿਹੜਾ ਸਰੀਰ ਦੇ ਬੰਦਾ, ਇਹਨਾਂ ਨੂੰ ਤੋੜ ਲੈ, ਚੰਗੀ ਗੱਲ ਹੈ, ਇਹਨਾਂ ਨੇ ਨਹੀਂ ਤੈਨੂੰ ਇਹਦਾ, ਇਹ ਤਾਂ ਜਿੱਥੇ ਤੋਂ ਪੈਦਾ ਹੋਇਆ ਸਰੀਰ ਇੱਥੇ ਹੀ ਰੱਖਣਾ ਚਾਹੁੰਦਾ ਤੈਨੂੰ, ਅਸਲ ਗੱਲ ਇਹ ਇਹੀ ਪਿੰਜਰ ਹੈ ਸਰੀਰ, ਪ੍ਰੇਤ ਪਿੰਜਰ ਹੈ, ਤੂੰ ਪ੍ਰੇਤ ਹੈ, ਜੇ ਮੋਹ ਕਰਦਾ ਤਾਂ ਇਹ ਪਿੰਜਰਾ, ਜੇ ਪਿੰਜਰੇ ਚੋਂ ਬਾਹਰ ਨਾ ਨਿਕਲਿਆ ਮਾਰਿਆ ਜਾਏਗਾ, ਇੱਥੇ ਪਿੰਜਰੇ ਰਹਿਣਾ ਕੋਈ ਪਸੰਦ ਕਰਦਾ, ਇਹ ਤਾਂ ਤੇਰੇ ਵਾਸਤੇ ਪਿੰਜਰਾ ਬਣਾਇਆ, ਵੀ ਇਹ 'ਚ ਲੱਗਿਆ ਰਹੇ, ਜੀ ਲੱਗਿਆ ਰਹੇ, ਉੜ ਜਾ ਰਹੇ, ਜੀ ਲੱਗਿਆ ਹੋਇਆ ਤੇਰਾ ਸਹੂਲਤਾਂ ਵਾਸਤੇ, ਇਹਨਾਂ ਦੀਆਂ ਵਾਸਤੇ, ਪਿੰਜਰੇ 'ਚ ਸਾਡੇ ਉੱਡ ਜਾਣਾ, ਸਾਹ ਆਖਰੀ ਪਿੰਜਰੇ ਦੇ ਵਿੱਚ ਆਉਣਾ ਤੈਨੂੰ, ਜੇ ਆਖਰੀ ਸਾਹ ਪਿੰਜਰੇ ਦੇ ਵਿੱਚ ਹੈ ਉੜਿਆ ਕਿਵੇਂ, ਜੇ ਪਿੰਜਰੇ ਦੇ ਬਾਹਰ ਹੈ ਪੰਛੀ ਉੱਡ ਜੂਗਾ, ਪਿੰਜਰਾ ਇੱਥੇ ਰਹਿ ਜੂਗਾ, ਪਿੰਜਰੇ ਦੇ ਵਿੱਚ ਪੰਛੀ ਮਰੂਗਾ ਤਾਂ ਬਹੁਤ ਵੇਲੇ ਉੜੂਗਾ, ਕਿਵੇਂ ਉੜੂਗਾ, ਪਿੰਜਰੇ ਦੇ ਵਿੱਚੇ ਉੜੂਗਾ, ਟਾਈਮ ਆਊਗਾ ਬਹੁਤ ਦਾ, ਜੇ ਉੜੂਗਾ ਪਿੰਜਰੇ ਦੇ ਵਿੱਚੇ ਵਿੱਚ ਉੜੂ ਨਾ, ਬਾਹਰ ਤਾਂ ਨਹੀਂ ਉੜਦਾ, ਜੇ ਉੱਪਰ ਬੈਠਿਆ ਪਿੰਜਰੇ ਦੇ, ਜੇ ਉਹ ਕਹਿੰਦਾ ਅਸੀਂ ਪਿੰਜਰਾ ਲੈ ਕੇ ਜਾਣਾ ਬਈ, ਪਿੰਜਰਾ ਚਾਹੀਦਾ, ਉਹ ਕਹਿੰਦਾ ਲੈ ਜਾਓ ਉਡਾਰੀ ਮਾਰ, ਉਹ ਉੱਡ ਜੂਗਾ, ਪਿੰਜਰਾ ਲੈ ਜਾਓ ਜਿੱਥੇ ਮਰਜ਼ੀ, ਜੇ ਬਾਹਰ ਬੈਠਾ ਜੇ ਅੰਦਰ ਬੈਠਾ ਜਿੱਥੇ ਪਿੰਜਰੇ ਦੇ ਨਾਲ ਜਾਊ, ਜੇ ਪਿੰਜਰੇ ਦਾ ਮੋਹ ਹੈ ਇਹਦੇ ਅੰਦਰ ਤਾਂ ਪਿੰਜਰੇ ਦੇ ਵਿੱਚ ਹੈ, ਜੇ ਮੋਹ ਛੱਡਿਆ ਹੋਇਆ ਫਿਰ ਬਾਹਰ ਬੈਠੇ, ਉੱਤੇ ਬੈਠੋ, ਉੱਤੇ ਬੈਠੋ, ਵਿੱਚ ਨਾ ਬੈਠੋ, ਬਸ ਇੰਨਾ ਹੀ ਫਰਕ ਹੈ, ਜਿਹੜਾ ਹਿਰਦੇ 'ਚ ਬੈਠਾ ਉਹ ਇਹਦੇ ਉੱਤੇ ਬੈਠਾ, ਮਨ ਦੇ ਉੱਤੇ ਬੈਠਾ, ਮਨ ਦੇ ਉੱਤੇ ਬੈਠਣਾ ਉਹਨੇ, ਮਨ ਦੇ ਵਿੱਚ ਨਹੀਂ ਬੈਠਣਾ, ਬਸ ਹੁਣ ਮਨ ਦੇ ਵਿੱਚ ਹੈ, ਵਿੱਚ ਹੈ ਨਾ, ਮਨ ਮੈਂ ਆਪ ਹੈ ਨਾ, ਮਨ ਤੋਂ ਬਾਹਰ ਨਿਕਲ ਕੇ ਮਨ ਦੇ ਉੱਤੇ ਬਹਿ ਜਾਵੇ, ਹਾਂਜੀ ਬਸ, ਮਨ ਉਹਦੇ ਅੰਡਰ ਆ ਗਿਆ, ਉੱਤੇ ਆਪੇ ਹੋ ਗਿਆ, ਜੇ ਮਨ ਉਹਦੇ ਕਹਿਣੇ ਜਾਂ ਮਨ ਦੇ ਉੱਤੇ ਆ, ਮਨ ਨਹੀਂ ਜਾਂਦਾ ਉਹਦਾ ਨਿਕਲਦਾ, ਮਨ ਛੱਡਦਾ ਨਹੀਂ ਹੈ ਸਰੀਰ ਨੂੰ, ਜਿੱਥੇ ਮਨ ਰਹਿੰਦਾ ਉੱਥੇ ਰਹਿਣਾ ਪੈਂਦਾ ਉਹਨੂੰ, ਜਦੋਂ ਧਿਆਨ ਰਹਿੰਦਾ ਉੱਥੇ ਰਹਿਣਾ ਪੈਂਦਾ ਉਹਨੂੰ, ਹਾਂਜੀ ਇੱਕ ਪੁਰਖ ਵਸਾ, ਇੱਕ ਪੁਰਖ ਸਮਾਇਆ, ਉਹਦੀਆਂ ਨਾਮ ਲਿਖਾਈ, ਉਹਦੀਆਂ ਨਾਮ ਲਿਖਾਈ, ਉਹਨਾਂ ਨੂੰ ਗਿਆਨ ਲਿਖਾ ਦਿੱਤਾ, ਕੁਛ ਅਕਲ ਦੀ ਗੱਲ ਲਿਖਾ ਦਿੱਤੀ, ਧਰਮ ਰਾਏ ਕਾ ਦਫ਼ਤਰ ਸੋਧਿਆ ਬਾਕੀ ਰਿਜਵ ਨਾ ਕਾਈ, ਕੀ ਲਿਖਾ ਦਿੱਤਾ ਉਹਨੇ, ਲਿਖਾ ਦਿੱਤਾ ਵੀ ਤੂੰ ਕੱਖ ਵੀ ਨਹੀਂ ਕਰਦਾ, ਧਰਮ ਰਾਏ ਨੂੰ ਇਹ ਕਹਿ ਦੀ ਵੀ ਮੈਂ ਤਾਂ ਵੀ ਜਦ ਤੁਸੀਂ ਇਹ ਮੰਨਦੇ ਹੋ ਵੀ ਪਰਮੇਸ਼ਰ ਕਰਦਾ ਸਭ ਕੁਛ, ਤਾਂ ਮੇਰੇ ਦੇ ਦੋਸਤ ਕਿਹੜੀ ਗੱਲ ਦਾ ਦੱਸ, ਆ ਸਮਝਾਤੀ ਉਹਨੂੰ ਵੀ ਜਿਹੜਾ ਕੁਛ ਮੈਂ ਅੱਜ ਤਾਈਂ ਮੰਨਦਾ ਸੀ ਕਰਦਾ ਮੈਂ, ਉਹ ਮੈਂ ਗਲਤੀ ਸੀ ਮੈਂ, ਪਰ ਹੁਣ ਤਾਂ ਮੈਂ ਮੰਨਦਾ ਨਹੀਂ, ਅਸਲ 'ਚ ਮੇਰੀ ਗਲਤੀ ਸੀ ਜਿਹੜੀ ਮੈਂ ਕਹਿੰਦਾ ਸੀ, ਪਰ ਮੈਂ ਨਹੀਂ, ਮੈਂ ਕੀਤਾ ਨਹੀਂ ਕੁਛ, ਕੁਛ ਕਰ ਸਕਦਾ, ਸਭ ਦਾ ਹੁਕਮ ਤੁਹਾਡਾ ਚੱਲਦਾ, ਮੈਂ ਨਹੀਂ ਕੁਛ ਕੀਤਾ, ਮੈਂ ਥੋੜ੍ਹਾ ਕਰਾਇਆ ਕੀਤਾ, ਬਸ ਇਸ ਪੁਆਇੰਟ ਨਾਲ ਹੀ ਛੁੱਟ ਜਾਂਦਾ ਤੂੰ ਇੱਕ ਨਾਲ, ਜਾਂ ਉਹਨੇ ਲੇਖਾ ਸੋ ਦੇਖੇ ਕਾਗਜ਼, ਉਹਦੇ ਬਾਕੀ ਨਿਕਲੀ ਨਹੀਂ, ਬਾਕੀ ਤਾਂ ਨਿਕਲੀ ਜੇ ਮੈਂ ਕਰਦਾ ਕੁਛ, ਬਾਕੀ ਉਹਦੀ ਨਿਕਲਦੀ ਆ ਜਿਹੜਾ ਮੈਂ ਕਰਦਾ ਕਹਿੰਦਾ, ਜਬ ਲੱਗ ਜਾਣੇ ਮੈਂ ਕੁਛ ਕਰਤਾ ਤਬ ਲੱਗ, ਜੇ ਇੱਕੋ ਹੀ ਗੱਲ ਮੰਨ ਲਵੇ ਮੈਂ ਕੁਛ ਕਰਦਾ ਹੀ ਨਹੀਂ, ਬਾਕੀ ਨਿਕਲਦੀ ਹੋਈ ਨਹੀਂ,
ਨਾਨਕ ਤਿਨਕਾ ਲੇਖਾ ਪਾਟਿਆ ਗਿਆਨ ਪਿਆ ਤਾਂ ਕਰਮੇ ਨਾਲ ਕਰਮੇ ਨਾਲ ਜਦੋਂ ਗਿਆਨ ਇਹ ਚੀਜ਼ ਦਾ ਹੋ ਜਾਂਦਾ ਵੀ ਹੁਕਮ ਦੇ ਵਿੱਚ ਜਿਹੜਾ ਪਾਣੀ ਚੱਲਦਾ ਪਾਣੀ ਦੇ ਵਿੱਚ ਚੱਲਦਾ ਸਾਰਾ ਕੁਛ ਉਹਦੀ ਮਰਜ਼ੀ ਨਾਲ ਹੁੰਦਾ ਮੈਂ ਸੋਚ ਸਕਦਾ ਸੀ ਮੈਂ ਕੀਤਾ ਕੁਛ ਵੀ ਨਹੀਂ ਨਾ ਕਰਨ ਦੇ ਮੈਂ ਸਮਰੱਥ ਸੀ ਇਹ ਜਨਤਾ ਕੇ ਬਸ ਕੁਛ ਨਹੀਂ ਇਹ ਨਾਮ ਲਿਖਾਤਾ ਉਹਨੇ ਇਹ ਪੜ੍ਹਾਤੀ ਉਲਟੀ ਪੜ੍ਹਾਈ ਉਹਨੇ ਮੰਨ ਲਈ ਉਹਨੇ ਲਿਖ ਲਈ ਅੰਦਰ ਜਿਹਨੇ ਤਾਂ ਲਈ ਲਿਖ ਉਹ ਤਾਂ ਜਾਊਗਾ ਛੁੱਟ ਜਿਹਨੇ ਪੜ੍ਹੀ ਉਹ ਨਹੀਂ ਛੁੱਟਦਾ ਇਹ ਲਿਖਣ ਵਾਲੀਆਂ ਚੀਜ਼ਾਂ ਨੇ ਅੰਦਰ ਹੀ ਲਿਖ ਲਿਓ ਹਿਰਦੇ ਹੀ ਲਿਖ ਲਿਓ ਜਿਹਨੇ ਤਾਂ ਇਹ ਲਿਖ ਲਈ ਸਾਰੀ ਗੱਲ ਅੰਦਰ ਉਹਦਾ ਤਾਂ ਬਾਕੀ ਲੇਖਾ ਹੈ ਨਹੀਂ ਦਰਗਾਹ 'ਚ ਜਿਹਨੇ ਪੜ੍ਹ ਕੇ ਛੱਡ ਦਿੱਤੀ ਉੱਥੇ ਹੀ ਗੁਰਬਾਣੀ ਉਹ ਤਾਂ ਫਿਰ ਜੰਮਣ ਮਨ ਤੋਂ ਬਾਹਰ ਜਾਇਆ ਸੀ ਜਦ ਜਾਣੇ ਮੈਂ ਕੁਛ ਕਰਤਾ ਜਿਹੜੇ ਸਾਧਾਂ ਸੰਤਾਂ ਦੇ ਚੇਲੇ ਨੇ ਉਹ ਜੰਮਣ ਮਨ 'ਚ ਰਹਿ ਜਿਹੜੇ ਪੁੰਨ ਪਾਪ ਨੂੰ ਮੰਨਦੇ ਨੇ ਜੰਮਣ ਮਨ 'ਚ ਰਹਿੰਦੇ ਉਹ ਨਹੀਂ ਛੁੱਟਦਾ ਧਰਮ ਰਾਏ ਦਾ ਦਫ਼ਤਰ ਸੋਧਿਆ ਬਾਕੀ ਰਿਜਮਨਾ ਕਾਈ ਬਾਕੀ ਕੀ ਨਿਕਲਣਾ ਧਰਮ ਰਾਏ ਦੇ ਦਫ਼ਤਰ 'ਚੋਂ ਜਦ ਮੈਂ ਕੁਛ ਕਰਦਾ ਹੀ ਨਹੀਂ ਕਹਿੰਦੇ ਦਿਖਾ ਮੈਂ ਕੀ ਕੀਤਾ ਦਿਖਾ ਕੀ ਮੈਨੂੰ ਦਿਖਾ ਫਿਲਮ ਚਲਾ ਲਿਆ ਦਿਖਾ ਕਿੱਥੇ ਕੀਤਾ ਮੈਂ ਮੰਨਦਾ ਵਾ ਗੱਲ ਮੈਂ ਮੰਨਦਾ ਸੀ ਮੈਂ ਨਹੀਂ ਮੰਨਦਾ ਮੈਂ ਉਹ ਮੰਨਦਾ ਸੀ ਨਾ ਮੈਂ ਤਾਂ ਗਲਤ ਮੰਨਦਾ ਸੀ ਭੁਲੇਖੇ ਨਾਲ ਮੰਨਦਾ ਸੀ ਤੂੰ ਮੈਨੂੰ ਦਿਖਾ ਲਾ ਲੈ ਵੀ ਕੁਛ ਮੈਂ ਕੀਤਾ ਹੋਵੇ ਜਿਹੜੀ ਮੇਰੀ ਬਣਾਈ ਆ ਤੁਸੀਂ ਕੈਮਰਾ ਚੱਲਦਾ ਸੀ ਮੇਰੇ 'ਤੇ ਉਹ ਦਿਖਾ ਮੈਨੂੰ ਮੂਵੀ ਮੈਂ ਕੀ ਕੀਤਾ ਹੋਇਆ ਤੁਹਾਡੇ ਹੁਕਮ ਨਾਲ ਜਿੱਦਾਂ ਮੈਂ ਸੋਚਦਾ ਰਿਹਾ ਜਿਹੜਾ ਨਹੀਂ ਹੋਇਆ ਉਹ ਕਦੇ ਨਹੀਂ ਹੋਇਆ ਫਿਰ ਜੇ ਮੇਰਾ ਕੀਤੇ ਹੁੰਦਾ ਸੀ ਜਿਹੜਾ ਨਹੀਂ ਹੋਇਆ ਉਹ ਕਦੇ ਨਹੀਂ ਹੋਇਆ ਜੋ ਤੁਹਾਡਾ ਪ੍ਰੋਗਰਾਮ ਸੀ ਉਹਦੇ ਆ ਹੁਣ ਦੇਖ ਲੈ ਫਿਲਮ ਜਿਹੜੀ ਚੱਲਦੀ ਹੈ ਜੋ ਤੁਸੀਂ ਕਰ ਰਹੇ ਹੁੰਦਾ ਉਹ ਹੈ ਤੇਰੀ ਜਨਤਾ ਕੇ ਬਸ ਕੁਛ ਵੀ ਨਹੀਂ ਸਭ ਚੱਲਣ ਚਲਾਏ ਇਹ ਤਾਂ ਚਲਾਏ ਚੱਲਦੇ ਨੇ ਚਲਾਉਣਾ ਗੱਡੀ ਦਾ ਹੋਊਗਾ ਡਰਾਈਵਰ ਦਾ ਹੋਊਗਾ ਡਰਾਈਵਰ ਦਾ ਤੂੰ ਬੈਠਾ ਅੰਦਰ ਸਾਹ ਤੂੰ ਲੈਣਾ ਸਾਹ ਦਾ ਤੂੰ ਲੈਣਾ ਜਿਹੜਾ ਸਾਹ ਲੈਂਦਾ ਸ਼ਕਤੀ ਦਾ ਤੇਰੇ ਕੋਲ ਚਲਾਉਣ ਦੀ ਗੱਡੀ ਦੀ ਮੇਰੇ ਕੋਲ ਕਿੱਥੇ ਜੇ ਸਾਹ ਨਾ ਆਵੇ ਗੱਡੀ ਚੱਲਦੀ ਹੈ ਸ਼ਕਤੀ ਕਿੱਥੇ ਹੈ ਹਾਰਟ ਚੱਲਦਾ ਉੱਥੇ ਸ਼ਕਤੀ ਹੈ ਸਾਹ ਆਉਂਦਾ ਉੱਥੇ ਸ਼ਕਤੀ ਹੈ ਸਰੀਰ ਦੀ ਹੋਰ ਕਿੱਥੇ ਹੈ ਸ਼ਕਤੀ ਜਿਹਦੇ ਕੋਲ ਸ਼ਕਤੀ ਹੈ ਇਸ ਕਾ ਬਾਲਣਾ ਹੀ ਇਸ ਇਹਦੇ ਹੱਥ 'ਚ ਕਿੱਥੇ ਇਹਦਾ ਜਿਹੜਾ ਬਾਲਾ ਸਰੀਰ ਦਾ ਇਹਦੇ ਹੱਥ 'ਚ ਕਿੱਥੇ ਸਾਹ ਉਹਦੇ ਕਰਕੇ ਆਉਂਦਾ ਦਿਲ ਉਹਦੇ ਕਰਕੇ ਧੜਕਦਾ ਇਹਦੇ ਕਰਕੇ ਸ਼ਕਤੀ ਹੈ ਇਸ ਕਾ ਬਾਲਣਾ ਹੀ ਅਹਿਸਾਸ ਕਰਨ ਕਰਾਮ ਨੂੰ ਸਰਬ ਕੋ ਨਾਥ ਨਾਥ ਅੰਦਰ ਬੈਠਾ ਮੇਰੇ ਹੱਥ 'ਚ ਕੀ ਸੀ ਦੱਸ ਮੈਂ ਤਾਂ ਤੇਰੀ ਜੋਤ ਹਾਂ ਜੋਤ ਜੋਤ ਮੇਰੀ ਪੈਦਾਇਸ਼ ਹੈ ਤੇਰੇ ਤੋਂ ਜੇ ਮੇਰੀ ਪੈਦਾਇਸ਼ ਹੋ ਤੇਰੇ ਤੋਂ ਹੈ ਮੇਰੀ ਗਲਤੀ ਤੇਰੀ ਉਹ ਗਲਤੀ ਹੈ ਤਾਂ ਵੀ ਤੇਰੀ ਉਹ ਗਲਤੀ ਹੈ ਮੇਰੀ ਗਲਤੀ ਤਾਂ ਵੀ ਤੇਰੀ ਗਲਤੀ ਹੈ ਸੰਤਾਂ ਕੋ ਮਤ ਕੋਈ ਨਿੰਦੋ ਸੰਤ ਰਾਮ ਹੈ ਏਕੋ ਏਕੋ ਕਬੀਰ ਮੈਂ ਸੋ ਗੁਰ ਪਾਇਆ ਸੰਤਾਂ ਕੋ ਮਤ ਕੋਈ ਨਿੰਦੋ ਜਿਹੜੇ ਅਸਲੀ ਸੰਤ ਨੇ ਉਹਨਾਂ ਦੀ ਨਿੰਦਿਆ ਨਹੀਂ ਕਰੀ ਕਿਉਂਕਿ ਕਬੀਰ ਦੀ ਨਿੰਦਿਆ ਕਰਨ ਲੱਗੇ ਉਹਨੇ ਇਹਦਾ ਮਤਲਬ ਕਬੀਰ ਦੀ ਨਿੰਦਿਆ ਕਰਦੇ ਸੀ ਕਬੀਰ ਉਲਟ ਬੋਲਦਾ ਸਾਰੀਆਂ ਮਤਾਂ ਤੇ ਉਲਟ ਨਹੀਂ ਬੋਲਦਾ ਹੋਰ ਜੋ ਉਲਟ ਰਿਹਾ ਉਹ ਉਹਦੇ ਖਿਲਾਫ਼ ਬੋਲਣ ਲੱਗੇ ਸਾਰੇ ਨੇ ਇੱਕ ਪਾਸੇ ਕੱਲਾ ਸੰਤਾਂ ਕੋ ਮਤ ਕੋਈ ਨਿੰਦੋ ਸੰਤ ਰਾਮ ਹੈ ਏਕੋ ਸੁਣ ਲਓ ਸੰਤਾਂ ਦੀ ਨਿੰਦਿਆ ਨਾ ਕਰੋ ਰਾਮ ਵਾਲ ਸੰਤ ਇੱਕੋ ਨੇ ਸੰਤ ਦੀ ਨਿੰਦਿਆ ਰਾਮ ਦੀ ਨਿੰਦਿਆ ਡਰਾਉਂਦਾ ਉਹਨਾਂ ਨੂੰ ਸੱਚ ਬੋਲ ਕੇ ਸੱਚ ਦਾ ਤਾਂ ਰਾਮ ਵਾਲ ਸੰਤ ਇੱਕੋ ਹੀ ਗੱਲ ਹੈ ਉਹ ਰਾਮ ਵੀ ਉਸ ਨੂੰ ਕਹਿੰਦੇ ਨੇ ਸੰਤ ਵੀ ਉਸ ਨੂੰ ਕਹਿੰਦੇ ਨੇ ਦੋ ਹੈ ਹੀ ਨਹੀਂ ਇਹ ਉਸੇ ਨੂੰ ਸੰਤ ਕਹਿੰਦੇ ਨੇ ਉਸੇ ਨੂੰ ਰਾਮ ਕਹਿੰਦੇ ਨੇ ਸੰਤ ਵੀ ਉਸ ਨੂੰ ਕਹਿੰਦੇ ਰਾਮ ਵੀ ਉਸ ਨੂੰ ਸੰਤ ਰਾਮ ਹੈ ਏਕੋ ਏਕੋ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨੋ ਵਿਵੇਕੋ
ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨੋ ਬਵੇਕੋ ਬਵੇਕੋ ਉਹ ਜਿਹੜਾ ਗੁਰ ਪੁੱਛਿਆ ਸੀ ਗੁਰ ਆਇਆ ਸੀ ਲਫ਼ਜ਼ ਕੋਈ ਗੁਰ ਲਿਓ ਛਡਾਈ ਮੈਂ ਆਪਣੇ ਗੁਰ ਪੇ ਆਪਣਾ ਗੁਰ ਪੁੱਛ ਦੇਖਿਆ ਨਹੀਂ ਉੱਪਰ ਪੁਜਾ ਕਰ ਗੁਰ ਪੇ ਪੁਕਾਰਿਆ ਉਹ ਆ ਬਵੇਕ ਪੇ ਪੁਕਾਰਿਆ ਗੁਰ ਆਇਆ ਨਾ ਬਵੇਕੋ ਕਹੋ ਕਬੀਰ ਮੈਂ ਐਸੋ ਗੁਰ ਪਾਇਆ ਜਾ ਕਾ ਨੋ ਜਾਂ ਬਵੇਕ ਪ੍ਰਗਟ ਹੁੰਦਾ ਫਿਰ ਮਸਲਾ ਹੱਲ ਹੁੰਦਾ ਬਵੇਕ ਤੇ ਪਹਿਲਾਂ ਮਸਲਾ ਹੱਲੇ ਨਹੀਂ ਹੁੰਦਾ ਜਦ ਅੰਦਰ ਵਿਵੇਕ ਜਾਗਦਾ ਫਿਰ ਕਪਾਟ ਖੁੱਲਦੇ ਨੇ ਫਿਰ ਪਤਾ ਲੱਗਦਾ ਗੱਲ ਕੀ ਹੈ ਵਿਵੇਕ ਨੂੰ ਕਹਿੰਦਾ ਆਪਣੇ ਵਿਵੇਕ ਤੇ ਮੈਂ ਪੁੱਛਿਆ ਉਹਨੇ ਕੀ ਹੋਣਾ ਚਾਹੀਦਾ ਉਹਨੇ ਕਿਹਾ ਬਈ ਉਹਨੇ ਫਿਰ ਦੱਸਤਾ ਉੱਪਰ ਪੂਜਾ ਕਰ ਲਿਖਾਈ ਉੱਪਰ ਪੂਜਾ ਕਰ ਗੁਰ ਪੈ ਪੁਕਾਰਿਆ ਤਿੰਨ ਹੋ ਲਿਆ ਉਹ ਵਾਰੀ ਉਹਨੇ ਕਿਹਾ ਬਈ ਛੱਡ ਨਾ ਇਹਨਾਂ ਬੋਲੀ ਜਾਣਦੇ ਇਹਨਾਂ ਦੀ ਪਰਵਾਹ ਨਾ ਕਰ ਇਹਨਾਂ ਦੀ ਪਰਵਾਹ ਨਹੀਂ ਕਰੀਦੀ ਹੁਣ ਤੂੰ ਉੱਤੇ ਰੰਗ ਗਿਆ ਹਾਂਜੀ ਸੰਤਾਂ ਕੋ ਮਤ ਕੋਈ ਨਿੰਦੋ ਸੰਤ ਰਾਮ ਹੈ ਏਕੋ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕੋ ਨੋ ਵਿਵੇਕੋ ਹਾਂ ਸੰਤਾਂ ਰਾਮ ਇੱਕੋ ਹੀ ਹੁੰਦੇ ਨੇ ਮੇਰਾ ਮੈਂ ਜਿਹੜਾ ਗੁਰ ਪਾਇਆ ਉਹ ਵਿਵੇਕ ਹੈ ਮੇਰਾ ਗਿਆਨ ਜਿਹੜਾ ਮੈਂ ਗਿਆਨ ਪਾਇਆ ਉਹ ਵਿਵੇਕ ਹੈ